أعوذ بالله من الشيطان الرجيم بسم الله الرحمن الرحيم السلام علیکم دوستو، امید ہے سب دوست سب بھائی سب ویور خیریت نال ہوو دے دوستو۔ دوستو آج تہاڈے واسطے ایک گاں دی چوائی دی مکمل ویڈیو لے کے آئے ہیں جی۔ انشاءاللہ امید ہے ਤੁਹਾਨੂੰ ਪਸੰਦ ਜ਼ਰੂਰ ਆਵੇਗੀ ਦੋਸਤੋ। ਵੱਡੀ ਗਾਂ ਹੈ, ਵੱਡੀਆਂ ਦੇ ਵੱਡੇ ਕੰਮ ਹੁੰਦੇ ਨੇ ਮਾਸ਼ਾਅੱਲਾ ਜੀ। ਅਤੇ ਦੁੱਧ ਦੋਸਤੋ ਗਾਂ ਕੋਲ ਬਹੁਤ ਦੁੱਧ ਵਾਲੀ ਗਾਂ, ਬਹੁਤ ਨੂਰ ਵਾਲੀ ਗਾਂ। ਅੱਲਾ ਪਾਕ ਦੇ ਸਾਹ ਲੰਮੇ ਕਰੇ ਜੀ, ਜਿਹੜਾ ਘਰ ਲੈ ਜੇ ਯਾਦ ਕਰੇ ਦਾ ਦੁਆਵਾਂ ਦੇ ਦਾ ਜੀ। ਫਿਰ ਕਰਾਸ ਗਾਂ ਦੋਸਤੋ ਚੋਲਸਤਾਨ ਵਿੱਚ ਫਰੀਦੀਆਂ, ਫਿਰ ਮਾਸ਼ਾਅੱਲਾ ਜੀ ਮਗਰ ਵੀ ਵੱਛੀ ਆਪਣੇ ਹਾਰ ਦੀ ਜੀ, ਕਰਾਸ ਵੱਛੀ ਮਗਰ ਵੀ ਚੋਲਸਤਾਨੀ ਫਰੀਦੀਆਂ ਜੀ ਮਾਸ਼ਾਅੱਲਾ ਜੀ। ਅੱਲਾ ਪਾਕ ਦੇ ਸਾਹ ਲੰਮੇ ਕਰੇ ਜੀ। ਦੋਸਤੋ ਇਹ ਦਿਹਾੜ ਦੀ ਗਾਂ ਸੂਈ ਵਾਲੀ ਗਾਂ ਥੱਲੇ ਬੋਲ ਹੈ, ਦੁੱਧ ਗਾਂ ਦਾ ਨਹੀਂ ਬਣਿਆ। ਅੱਜ ਦੂਸਰਾ ਦਿਨ ਹੈ ਗਾਂ ਨੂੰ, ਦੂਸਰੀ ਚਵਾਈ ਹੋਵੇ ਦੀ ਜਾਂ ਤੀਸਰੀ ਚਵਾਈ ਹੋਵੇ ਦੀ ਗਾਂ ਦੀ। ਅਤੇ ਗਾਂ ਦੀ ਚਵਾਈ ਵੇਖਿਓ ਅਤੇ ਗਾਂ ਦਾ ਦੁੱਧ ਵੇਖਿਓ ਦੋਸਤੋ। ਲੈਣੇ ਦੇਣੇ ਨਸੀਬ ਨੇ, ਸੌਦੇ ਨਸੀਬਾਂ ਦੇ ਨੇ, ਕਿਸੇ ਮੁਕੱਦਰਾਂ ਵਾਲੇ ਖੜਨੀ ਹੈ। ਅੱਲਾ ਪਾਕ ਖੈਰ ਕਰੇ, ਅੱਲਾ ਜਸਾ ਲੰਮੇ ਕਰੇ ਜੀ। ਅੱਲਾ ਪਾਕ ਚੋਣੀ ਪੀਣੀ ਦੇ ਜਿਹੜਾ ਖਾ ਲੈ ਦੋਸਤੋ। ਫਰੀ ਲੈਣ ਅਤੇ ਜਰਸੀ ਆਸਟ੍ਰੇਲੀਅਨ ਬੜਾ ਬੜਾ ਦੁੱਧ ਦੇ ਲੈਂਦੀਆਂ ਨੇ ਦੋਸਤੋ। ਬੜੀ ਬੜੀ ਚੰਗੀ ਗਾਂ ਆਉਂਦੀ, ਹੁਣ ਵੀ ਖਲੀਆਂ ਨੇ। ਲੇਕਿਨ ਦੋਸਤੋ ਜਿਹੜੀਆਂ ਕਰਾਸ ਗਾਵਾਂ ਨੇ ਸਾਡੇ ਤੁਹਾਡੇ ਲੋਕਲ ਫਾਰਮਰ ਵੱਡੇ ਫਾਰਮਰਾਂ ਨੂੰ ਯਾਰ ਰੱਖਣ ਸੌਖੀਆਂ। ਇਹ ਗਰਮੀ 'ਚ ਬਹੁਤ ਰੱਖਣ ਸੌਖੀਆਂ ਹੁੰਦੀਆਂ ਨੇ ਸਰਦੀ 'ਚ। ਇਹਨਾਂ ਦੀ ਬਰਦਾਸ਼ਤ, ਇਹਨਾਂ ਦੀ ਕੁਵਤ ਮੁਦਾਫਤ ਜ਼ਿਆਦਾ ਹੁੰਦੀ ਦੋਸਤੋ ਫਰੀਜ਼ੀਅਨ ਦੇ ਮੁਕਾਬਲੇ 'ਚ। ਇਹ ਬਿਮਾਰੀਆਂ ਨੂੰ ਹਮਲਾ ਕਰਨ ਤਾਂ ਵੀ ਪਚਾ ਜਾਂਦੀਆਂ ਨੇ ਮਾੜਾ ਮੋਟਾ ਅੱਗੇ ਪਿੱਛੇ ਨਾ, ਕਿਉਂਕਿ ਇਹ ਕਰਾਸ ਜਿਹੜੀ ਪਾਕਿਸਤਾਨ ਦੀ ਸਾਹੀਵਾਲ ਅਤੇ ਚੋਲਸਤਾਨੀ ਬਰੀਡ ਏ ਬਹੁਤ ਮਜ਼ਬੂਤ, ਬਹੁਤ ਇਹਨਾਂ ਦੀ ਕੁਵਤ ਬਰਦਾਸ਼ਤ। ਗਰਮੀ ਬਰਦਾਸ਼ਤ ਕਰਨ ਦੀ ਅਤੇ ਅੱਲਾ ਮਾਫ਼ ਕਰੇ ਸਖਤੀ ਮੁਸੀਬਤਾਂ ਤੋਂ ਵੀ ਮਾਫ਼ੀ ਦੇ ਜੀ। ਜਿਹੜੀ ਫਰੀਦੀਅਨ ਗਾਵਾਂ ਹੁੰਦੀਆਂ ਨੇ ਉਹਨਾਂ ਦਾ ਵਾਇਜ ਨਹੀਂ ਹੁੰਦਾ ਜੀ। ਬਾਕੀ ਦੋਸਤੋ ਵੀਡੀਓ ਦੇਖੋ, ਚਵਾਈ ਦੇਖੋ, ਉਮੀਦ ਦੇ ਗਾਂ ਪਸੰਦ ਆਵੇ ਜੀ। ਸਕਰੀਨ 'ਤੇ ਨੰਬਰ ਦਿੱਤੇ ਹਨ ਦੋਸਤੋ, ਅੱਜ ਹੀ ਉਹਨਾਂ ਨਾਲ ਰਾਬਤਾ ਕਰ ਲੈਣਾ ਅਗਰ ਕਿਸੇ ਦੋਸਤ ਕਿਸੇ ਭਾਈ ਨੂੰ ਪਸੰਦ ਹੋਵੇ ਮਜ਼ੀਦ ਮਾਲੂਮਾਤ ਵਾਸਤੇ। ਬਾਲਟੀ ਵੱਡੀ ਮੰਗਾ ਲਾ ਤੁਜੀ, ਬਾਲਟੀ ਵੱਡੀ ਮੰਗਾ ਲਾ ਤੁਜੀ ਪੁੱਤਰਾ, ਉੱਥੇ ਬਾਲਟੀ ਪਈ ਆ, ਦੂਜੀ ਵੱਡੀ ਫੜਾਈ ਨਵਾ ਦੇ। ਬਾਲਟੀ ਪੁੱਤਰਾ ਲੈ ਲਾ ਆਪਣੀ, ਬਾਲਟੀ ਵਿਖਾਈ ਹੋਰ
ਰਪੰਡਾ ਇਹਨੇ ਪਿਆ ਪੁੱਤਰਾ ਮੱਛੀ ਨੂੰ ਥੋੜ੍ਹਾ ਜਿਹਾ ਡਿੱਗਦੀ ਹੈ ਵੀ ਅੱਗੇ ਮੇਰੇ ਭਾਂਡੇ ਛੋਲਿਆ ਉੜਗਾ ਡੋਲ ਕਿੱਥੇ ਮਾਸ਼ਾਅੱਲਾ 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 ਜਿੰਦੀ ਬੱਚੀ ਰਵੇ ਸ਼ਾਅੱਲਾ ਮਾਸ਼ਾਅੱਲਾ ਮਾਸ਼ਾਅੱਲਾ।